अठ पो की अद्धी खुराक का समा बतीत हो चुका है। लगभग ठंड बहुत ज़्यादा लग चुकी है क्योंकि त्रेल पै चुकी है, शीतलहर चल रही है। जिवें भाई दया सिंह, भाई मान सिंह, भाई धर्म सिंह जी ने वेख्या, साहिब ने अपने चरणों को जोड़ा ला दिता, अलग कर दिता है। गुरु के सिख गुरु जी ने बेनती कर लगे, सतगुरु आप जी ने अपने कदमों तो चरणों तो जोड़ा क्यों अलग किया है? बहुत शीत लहर है, त्रेल पई हुई है, ठंड है, पैर बहुत सुन्न हो जाएंगे। तो साहिब आखन लगे, दया सिंह जी ख्याल करो, इस चमकौर की गढ़ी के अंदर बहुतात सिखा ने शहादत जान बीते ने, सिख इस तरीके के नाल जख्मी हो करके शहादत का जाम भी करके डिगे पाए ने कि उन्होंने दस्तारे भी ढिले हो चुके हैं, केस खुल चुके ने। तो जो मैं इस चमकौर गढ़ी के विचों की गुजरना तो मान लो मैं अपने सिखा दिया लाशा तो गुजरना है, तो सिखा के केस भी खिलरे होणगे, खुले होणगे, तद मैं इस कारण ये जोड़ा अपने चरणों तो पैरों तो अलग कर दिता है ताकि किसी भी सिख के केसा को मेरा जोड़ा स्पर्श ना करे। तद प्यारू वेखियो गुरु गोबिंद सिंह पातशाह जी के मन के केसा के प्रति सत्कार। गुरु गोबिंद सिंह पातशाह जी अपने चरणों तो जोड़ा अलग करते हैं ते अज असी जदों भी अपने केस मन साफ करते हैं तो कंघे दे विच आए हुए केसा नूं रोल करके नालियां विच सुट दिंदे हैं। अज असी खुद नाइयां दीआं कुर्सियां ते बह करके एक पल्लियों पैसे दिंदे हैं, दूसरा केस कतल करवा लैंदे हैं। पर गुरु गोबिंद सिंह पातशाह जीआं ने वेखो केसां दा सत्कार। गुरु गोबिंद सिंह पातशाह जी ने जिस वक्त आनंदपुर साहब की धरती के उपर 1699 की विसाखी का विलखण इतिहास रचिया तो उस वक्त गुरु साहब जी ने उस स्थान का पावन नाम पंज प्यारियां की चोन गढ़ नहीं रख दिता। उस वक्त गुरु जी ने उस पावन स्थान का नाम अमृतगढ़ नहीं रख दिता, बल्कि गुरु साहब जी ने उस पावन स्थान का नाम रखा तख्त श्री केसगढ़ साहिब। ते असीं होर इतिहास की खोज करते हाँ तो जिस वक्त पीर बुद्धू शाह जी ने अपने मुरीद और उन्होंने पुत्र गुरु साहिबान जियां दे नाल जंगे मैदान के शहादत का जाप पी जाते हैं, तो गुरु गोबिंद सिंह पातशाह जी आखन लगे, पीर बुद्धू जी तुसी सानू अपनी बहुत प्यारी वस्तु जिहड़ी भेट की है अपने पुत्र और अपने मुरीद, इस करके असीं भी तुहानू अपनी जान तो वध के प्यारी चीज़ देवांगे। पीर बुद्धू शाह जी बड़े खुश हुंदे आ कि सतगुरु की प्रसन्नता है कि सतगुरु जी मैनू अपनी जान तो वध प्यारी चीज़ दे रहे। जदों पीर बुद्धू शाह जी ने गुरु जी तो यह अमोलक वस्तु प्राप्त करन दी ताबीत प्रपा की तो गुरु साहिबान जी अपने मतलब कमर कस्से दे विच्चों पापड़ दे विच्चों केसां दे समेत कंघा कट के गुरु जी उन्हां दे तली ते रख लैंदे आ। पीर बुद्धू शाह जी बड़े खुश हुंदे आ। पीर बुद्धू शाह जी जदों घर जांदे आ तां बड़े खुश नज़र आउंदे ते उन्हां दी धर्म पत्नी उन्हां नूं पुछदी आ कि साईं जी अज तुसीं बड़े खुश लग रहे हो, तुहाडे चेहरे दे उपर बड़ी रौनक है, बड़ी खुशी जाहर हो रही है, कारण की है? ਤਾਂ ਪੀਰ ਬੁੱਢੂ ਸਾਹਿਬ ਆਪਣੀ ਧਰਮਪਤੀ ਨੂੰ ਆਖਣ ਲੱਗੇ, ਭਗਵਾਨ ਨੇ ਅੱਜ ਮੈਨੂੰ ਮੇਰੇ ਮਾਲਕ ਕਲਗੀਧਰ ਪਾਤਸ਼ਾਹ ਜੀ ਨੇ ਬਹੁਤ ਪਿਆਰੀ ਜਾਨ ਤੋਂ ਵੀ ਪਿਆਰੀ ਚੀਜ਼ ਦਿੱਤੀ ਹੈ। ਬੜੀ ਉਤਸੁਕਤਾ ਦੇ ਨਾਲ ਧਰਮਪਤਨੀ ਵੀ ਪੁੱਛਣ ਲੱਗੀ ਹੈ, ਸਾਈਂ ਜੀ ਕੀ ਦਿੱਤਾ ਹੈ ਤੁਹਾਨੂੰ ਗੁਰੂ ਸਾਹਿਬ ਜੀ ਨੇ? ਅਤੇ ਉਹਨਾਂ ਨੇ ਆਪਣੀ ਪਾਕਟ ਦੇ ਵਿੱਚੋਂ ਜੇਬ ਦੇ ਵਿੱਚੋਂ ਕਿੱਸਾ ਦੇ ਸਮੇਤ ਗੁਰੂ ਜੀ ਦੇ ਵੱਲੋਂ ਬਖਸ਼ਿਸ਼ ਕੀਤਾ ਹੋਇਆ ਕੰਘਾ ਕੱਢ ਕੇ ਵਿਖਾਇਆ। ਅਤੇ ਬਹੁਤਾਤ ਥੋੜ੍ਹਾ ਹੈਰਾਨ ਵੀ ਹੋਈ ਹੈ। ਧਰਮ ਪਤਨੀ ਆਖਣ ਲੱਗੀ, ਸਾਈਂ ਜੀ ਇਹ ਗੁਰੂ ਸਾਹਿਬਾਨ ਜੀ ਦੀ ਸਭ ਤੋਂ ਵੱਧ ਜਾਣ ਤੋਂ ਪਿਆਰੀ ਚੀਜ਼ ਹੈ, ਅਮੋਲਕ ਵਸਤੂ ਹੈ,
ਤੇ ਪੀਰ ਬੁੱਧੂ ਸ਼ਾਹ ਜੀ ਆਖਣ ਲੱਗੇ ਹਾਂ ਭਾਗਵਾਨ ਨੇ ਗੁਰੂ ਸਾਹਿਬਾਨ ਜੀ ਦੀ ਜਾਨ ਤੋਂ ਪਿਆਰੀ ਚੀਜ਼ ਇਹ ਕੇਸ ਹੀ ਨੇ। ਇਸ ਕਰਕੇ ਗੁਰੂ ਪਿਆਰੋ ਅਸੀਂ ਵੀ ਇਹਨਾਂ ਕੇਸਾਂ ਦੀ ਮਹਾਨਤਾ ਸਮਝੀਏ। ਜਦੋਂ ਵੀ ਅਸੀਂ ਕੇਸ ਮਨ ਨੂੰ ਸਾਫ਼ ਕਰਨ ਦੇ ਗੰਗੇ ਦੇ ਦੁਆਰਾ ਤਾਂ ਅਸੀਂ ਇੱਕ ਡਿੱਬਾ ਜਾਂ ਕੋਈ ਲਿਫਾਫਾ ਪੋਲੀਥੀਨ ਆਦਿਕ ਰੱਖੀਏ। ਗੰਗੇ ਦੇ ਵਿੱਚ ਆਏ ਹੋਏ ਕੇਸ ਜਿਹੜੇ ਨੇ ਉਹਨਾਂ ਨੂੰ ਅਸੀਂ ਉਹਦੇ ਵਿੱਚ ਸੰਭਾਲ ਕੇ ਰੱਖੀਏ। ਉਹਦੇ ਤੋਂ ਬਾਅਦ ਵਿੱਚ ਅਸੀਂ ਉਹਨੂੰ ਅਗਨ ਭੇਟ ਕਰ ਸਕਦੇ ਹਾਂ ਜਦੋਂ ਇਕੱਠੇ ਹੋ ਜਾਂਦੇ। ਦੂਸਰੇ ਨੰਬਰ 'ਤੇ ਅਸੀਂ ਆਪਣੇ ਕੇਸ ਕਤਲ ਕਰਵਾ ਰਹੇ ਹਾਂ, ਪੱਲਿਓ ਪੈਸੇ ਦੇ ਕੇ ਆਪਣੀਆਂ ਇੱਜ਼ਤਾਂ ਲਵਾ ਰਹੇ ਹਾਂ, ਇਹ ਵੀ ਅਸੀਂ ਗੁਰੂ ਪਿਆਰੋਂ ਬੰਦ ਕਰੀਏ। ਕਿਉਂਕਿ ਕੇਸ ਗੁਰੂ ਦੀ ਮੋਹਰ ਮੰਨੇ ਗਏ ਨੇ, ਕੇਸਾਂ ਨੂੰ ਗੁਰੂ ਜੀ ਦੀ ਮੋਹਰ ਆਖਿਆ ਜਾਂਦਾ ਹੈ। ਇਸ ਕਰਕੇ ਜਿੰਨਾ ਵੀ ਸਤਿਕਾਰ ਕੇਸਾਂ ਦਾ ਹੋ ਸਕੇ ਉਨਾ ਹੀ ਥੋੜ੍ਹਾ ਹੈ। ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਪਾਵਨ ਇਤਿਹਾਸ ਦੇ ਨਾਲ ਜੁੜ ਰਹੇ ਹਾਂ। ਗੁਰੂ ਜੀ ਤੋਂ ਅਸੀਂ ਇਹਨਾਂ ਸਿੱਖਿਆਵਾਂ ਨੂੰ ਆਪਣੇ ਜੀਵਨ ਦੇ ਵਿੱਚ ਪ੍ਰਪੱਖ ਕਰਨ ਦਾ ਯਤਨ ਕਰਨਾ ਹੈ। ਸੋ ਦੱਸੋ ਪਿਤਾ ਜੀ, ਮਹਾਰਾਜ ਚਰਨਾਂ ਤੋਂ ਜੋੜਾ ਅਲੱਗ ਕਰਕੇ ਫਿਰ ਇਸ ਚਮਕੌਰ ਦੀ ਗਲੀ ਦੇ ਵਿੱਚੋਂ ਨਿਕਲਦੇ ਨੇ। ਗੁਰੂ ਦੇ ਨਾਲ ਸਿੱਖ ਵੱਖਰੇ ਪੈਂਡੇ ਨੂੰ ਨਿਕਲ ਜਾਂਦੇ ਨੇ ਅਤੇ ਗੁਰੂ ਸਾਹਿਬਾਨ ਜੀ ਵੱਖਰੇ ਪੈਂਡੇ ਨੇ। ਅਖੀਰ ਤਿੰਨ ਸਿੱਖ ਗੁਰੂ ਜੀ ਦੇ ਨਾਲ ਉਸ ਵਿਖਰੇ ਪੈਂਡੇ 'ਤੇ ਤੁਰਦਿਆਂ ਤੁਰਦਿਆਂ ਗੁਰੂ ਜੀ ਦੀ ਤਲਾਸ਼ ਕਰਦੇ ਨੇ। ਜਦੋਂ ਗੁਰੂ ਜੀ ਦੀ ਤਲਾਸ਼ ਕਰ ਰਹੇ ਹੈ ਅਤੇ ਵੱਖ ਵੱਖ ਪਿੰਡਾਂ ਦੇ ਵਿੱਚੋਂ ਹੁੰਦਿਆਂ ਹੋਇਆਂ ਇਲਾਕਿਆਂ ਦੇ ਵਿੱਚੋਂ ਗੁਜ਼ਰਦਿਆਂ ਹੋਇਆਂ ਇਸ ਮੱਛੀਵਾੜੇ ਦੇ ਜੰਗਲਾਂ ਦੇ ਵਿੱਚ ਪਹੁੰਚਦੇ ਨੇ। ਜਦੋਂ ਮੱਛੀਵਾੜੇ ਦੇ ਜੰਗਲਾਂ ਦੇ ਵਿੱਚ ਪਹੁੰਚਦੇ ਹੈ ਅਤੇ ਇਹ ਭਾਈ ਪਿਆਰੇ ਭਾਈ ਦਇਆ ਸਿੰਘ, ਪਿਆਰੇ ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਜੀ ਨਿਸ਼ਾਨ ਇੱਕ ਦੂਰ ਤੋਂ ਦੂਰੋਂ ਹੀ ਚਮਕਦੀ ਹੋਈ ਉਹਨਾਂ ਨੂੰ ਚੀਜ਼ ਵਸਤੂ ਨਜ਼ਰ ਆਉਂਦੀ ਹੈ, ਇਵੇਂ ਜਿਵੇਂ ਕੋਈ ਹੀਰਾ ਚਮਕ ਰਿਹਾ ਹੋਵੇ। ਅਤੇ ਇਤਿਹਾਸਕਾਰਾਂ ਦਾ ਜ਼ਿਕਰ ਹੈ ਕਿ ਇਸ ਚਮਕ ਰਹੀ ਵਸਤੂ ਦੀ ਸੇਧ ਲਾ ਕਰਕੇ ਤਿੰਨੇ ਸਿੱਖ ਉਸ ਚਮਕ ਰਹੀ ਵਸਤੂ ਦੇ ਵੱਲ ਵੱਧਦੇ ਜਾ ਰਹੇ ਹਨ। ਵੱਧਦਿਆਂ ਵੱਧਦਿਆਂ ਜਦੋਂ ਬਹੁਤਾਤ ਨਜ਼ਦੀਕ ਚਲੇ ਗਏ ਨੇ ਸਿੱਖ ਤਾਂ ਕੀ ਵੇਖਦੇ ਆ ਕਿ ਇਹ ਤਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਇਸ ਜੰਗਲ ਦੇ ਵਿੱਚ ਟਿੰਡ ਦਾ ਸਹਾਰਾ ਲਾ ਕਰਕੇ ਲੇਟੇ ਹੋਏ ਨੇ। ਟਿੰਡ ਦਾ ਸਰਾਣਾ ਬਣਾਇਆ ਹੋਇਆ ਹੈ ਸਾਹਿਬ ਨੇ, ਲੇਟੇ ਹੋਏ ਨੇ ਅਤੇ ਚਮਕੀਲੀ ਚੀਜ਼ ਜਿਹੜੀ ਹੈ ਉਹਨਾਂ ਦੀ ਮਨੋਂ ਬਹੁਤਾਤ ਹੀਰਿਆਂ ਦੀ ਤਰ੍ਹਾਂ ਕਣੀਆਂ ਚਮਕ ਰਹੀਆਂ ਸਨ। ਜੋ ਕੁਝ ਕੁ ਇਤਿਹਾਸਕਾਰ ਜ਼ਿਕਰ ਕਰਦੇ ਕਿ ਸਤਿਗੁਰਾਂ ਨੇ ਇਸ ਤੀਰਾਂ ਦੇ ਪੱਥੇ ਦੇ ਅੰਦਰ ਵੀ, ਤੀਰਾਂ ਦੇ ਪਿਛਲੀ ਸਾਈਡ ਵੀ ਬਹੁਤਾਤ ਸੋਨਾ ਜੜਿਆ ਹੁੰਦਾ ਸੀ, ਤਾਂ ਕਿ ਜੇ ਕਿਸੇ ਬੇਇਨਸਾਫ ਨੂੰ ਇਹ ਤੀਰ ਲੱਗ ਜਾਂਦਾ ਹੈ ਤਾਂ ਉਹ ਆਪਣਾ ਇਲਾਜ ਇਸ ਸੋਨੇ ਤੋਂ ਕਰਵਾ ਸਕਦਾ ਹੈ। ਇਸ ਤਰੀਕੇ ਦੇ ਨਾਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੋ ਚਮਕੌਰ ਦੀ ਗਲੀ ਦੇ ਵਿੱਚੋਂ ਨਿਕਲਦੇ ਆ, ਅਤੇ ਖਿਆਲ ਕਰੋ ਕੁਛ ਸਮਾਂ ਹੋਇਆ ਕਰਦਾ ਸੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਤਖ਼ਤ 'ਤੇ ਬਿਰਾਜਮਾਨ ਹੋਇਆ ਕਰਦੇ ਸਨ। ਗੁਰੂ ਸਾਹਿਬਾਨ ਜੀ ਦੇ ਪਾਵਨ ਸਿਰ ਦੇ ਉੱਪਰ ਕਲਗੀ ਤੋੜਾ ਤਾਜ ਹੋਇਆ ਕਰਦਾ ਸੀ, ਹੱਥ ਵਿੱਚ ਬਾਹਰ ਹੋਇਆ ਕਰਦਾ ਸੀ, ਹੇਠਾਂ ਨੀਲਾ ਘੋੜਾ ਹੋਇਆ ਕਰਦਾ ਸੀ, ਚਰਨਾਂ ਵਿੱਚ ਜੋੜਾ ਹੋਇਆ ਕਰਦਾ ਸੀ। ਪਰ ਅੱਜ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਚਮਕੌਰ ਦੀ ਗਲੀ ਦੇ ਵਿੱਚੋਂ ਆਉਂਦੇ ਨੇ, ਉਸ ਵਕਤ ਨਾ ਸਾਹਿਬ ਦੇ ਚਰਨਾਂ ਵਿੱਚ ਜੋੜਾ, ਨਾ ਨੀਲਾ ਘੋੜਾ, ਨਾ ਸਾਹਿਬ ਦੇ ਪਾਵਨ ਸੀਸ ਤੇ ਤਾਜ, ਨਾ ਹੱਥ ਵਿੱਚ ਬਾਜ। ਜਿਵੇਂ ਹੀ ਇਹਨਾਂ ਸਿੱਖਾਂ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਮੱਛੀਵਾੜੇ ਦੇ ਜੰਗਲਾਂ ਦੇ ਵਿੱਚ ਲੇਟਿਆ ਹੋਇਆ ਵੇਖਿਆ ਤੇ ਅਹਿਸਾਸ ਕੀਤਾ, ਅੱਜ ਬੜੇ ਮਹੀਨਿਆਂ ਦੇ ਬਾਅਦ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਗੂੜੀ ਨੀਂਦ ਮਾਣ ਰਹੇ ਆ। ਅਤੇ ਇੱਕ ਜਦੋਂ ਇਹਨਾਂ ਨੇ ਜਾਂਦਿਆਂ ਸਾਰ ਵੇਖਿਆ ਤੇ ਇਹਨਾਂ ਦੇ ਨੇਤਰਾਂ ਦੇ ਵਿੱਚ ਬਹੁਤਾਤ ਅਥਰੂਆਂ ਦੀ ਬਾਰਿਸ਼ ਸ਼ੁਰੂ ਹੋ ਗਈ ਹੈ, ਬੁਛਾੜ ਆ ਗਈ ਹੈ। ਕਾਰਨ ਕੀ ਵੇਖਿਆ ਇਹਨਾਂ ਨੇ? ਇਹਨਾਂ ਦਾ ਸਿੱਧਾ ਧਿਆਨ ਗੁਰੂ ਜੀ ਦੇ ਚਰਨਾਂ ਦੇ ਉੱਪਰ ਗਿਆ ਤੇ ਵੇਖਦੇ ਗੁਰੂ ਸਾਹਿਬਾਨ ਜੀ ਦੇ ਚਰਨਾਂ ਦੇ ਵਿੱਚ ਕੰਡੇ ਚੁਭੇ ਹੋਏ ਨੇ, ਗੁਰੂ ਸਾਹਿਬਾਨ ਜੀ ਦੇ ਚਰਨਾਂ ਦੇ ਵਿੱਚੋਂ ਖੂਨ ਸਿੰਮ ਰਿਹਾ ਹੈ। ਗੁਰੂ ਜੀ ਦਾ ਪਾਵਨ ਜੰਮਾ ਪੁਸ਼ਾਕ ਲੀਰੋ ਲੀਰ ਹੋਈ ਪਈ ਹੈ।
ਜਿਵੇਂ ਇਹਨਾਂ ਨੇ ਗੁਰੂ ਸਾਹਿਬਾਨ ਜੀ ਦੇ ਚਰਨਾਂ ਦੇ ਉੱਪਰ ਨਤਮਸਤਕ ਹੋਣ ਦੀ ਕੋਸ਼ਿਸ਼ ਕੀਤੀ ਤੇ ਆਪਣੇ ਨੇਤਰਾਂ ਦੇ ਨੀਰ ਦੇ ਨਾਲ ਸਾਹਿਬ ਦੇ ਚਰਨ ਧੋ ਦਿੱਤੇ ਆ। ਗੁਰੂ ਸਾਹਿਬਾਨ ਜੀ ਨੂੰ ਜਦੋਂ ਅਹਿਸਾਸ ਹੋਇਆ ਉਹਨਾਂ ਦੀ ਸਪਸ਼ਟਤਾ ਦਾ, ਤਾਂ ਇੱਕਦਮ ਗੁਰੂ ਜੀ ਦਾ ਹੱਥ ਉਸ ਸ਼ਮਸ਼ੀਰ ਦੀ ਮੁੱਠੀ ਦੇ ਉੱਪਰ ਜਾਂਦਾ ਹੈ। ਨਾਲ ਗੁਰੂ ਸਾਹਿਬਾਨ ਜੀ ਆਵਾਜ਼ ਦਿੰਦੇ ਆ ਕੌਣ, ਕਿ ਸਤਿਗੁਰਾਂ ਨੇ ਨੇਤਰ ਖੋਲ੍ਹਿਆ ਅਤੇ ਵੇਖਿਆ ਭਾਈ ਦਇਆ ਸਿੰਘ ਜੀ ਨੇ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ ਸਾਂਚੀ ਨੇ, ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਅੱਜ ਇਕੱਲੇ ਇਕੱਲੇ ਸਿੱਖ ਨੂੰ ਘੁੱਟ ਘੁੱਟ ਕੇ ਗਲਵੱਕੜੀ ਦੇ ਵਿੱਚ ਸੀਨੇ ਨਾਲ ਲਾ ਰਹੇ ਆ, ਇਹ ਸ਼ੁਮਾਰ ਪਿਆਰ ਬਖਸ਼ਿਸ਼ਾਂ ਕਰ ਰਹੇ ਆ। ਇਤਿਹਾਸ ਕਰ ਕਹਿੰਦੇ ਭਾਈ ਨਿਸ਼ਾਨ, ਭਾਈ ਮਾਨ ਸਿੰਘ ਨਿਸ਼ਾਨ ਜੀ ਇੰਨੇ ਕੁ ਅੰਦਰੋਂ ਸਖਤ ਸਨ ਕਿ ਉਹਨਾਂ ਦੇ ਨੇਤਰਾਂ ਦੇ ਵਿੱਚ ਕਦੀ ਨੀਰ ਨਹੀਂ ਸੀ ਆਇਆ, ਪਰ ਅੱਜ ਜਦੋਂ ਗੁਰੂ ਸਾਹਿਬਾਨ ਜੀ ਦੀ ਇਹ ਹਾਲਤ ਵੇਖਦੇ ਆ ਤੇ ਅੱਜ ਭਾਈ ਨਿਸ਼ਾਨ, ਭਾਈ ਮਾਨ ਸਿੰਘ ਨਿਸ਼ਾਨ ਜੀ ਵੀ ਗੁਰੂ ਪਿਆਰੂ ਇਹਨਾਂ ਨੇਤਰਾਂ ਦੇ ਵਿੱਚੋਂ ਨੀਰ ਵਹਾ ਦਿੰਦਾ ਹੈ, ਉਹਦੇ ਨੇਤਰਾਂ ਦੇ ਵਿੱਚ ਵੀ ਨੀਰ ਵਹਿਣੋਂ ਰੁਕ ਨਹੀਂ ਰਿਹਾ। ਅਖੀਰ ਗੁਰੂ ਸਾਹਿਬਾਨ ਜੀ ਉੱਠਦੇ ਆ ਤੇ ਉੱਠ ਕੇ ਆਖਣ ਲੱਗੇ ਆ, ਦਇਆ ਸਿੰਘ ਜੀ ਪਾਣੀ ਦੀ ਬੜੀ ਪਿਆਸ ਦਾ ਅਹਿਸਾਸ ਹੋਇਆ ਹੈ, ਅੱਜ ਦੇ ਦਿਨ ਦਾ ਇਹ ਅੰਮ੍ਰਿਤ ਵੇਲਾ ਹੈ ਪਿਆਰਿਓ, ਜਦੋਂ ਮਾਛੀਵਾੜੀ ਦੇ ਜੰਗਲਾਂ ਦੇ ਵਿੱਚ ਸਿੱਖਾਂ ਤੇ ਗੁਰੂ ਜੀ ਦੇ ਨਾਲ ਵਾਰਤਾਲਾਪ ਹੋ ਰਹੀ ਹੈ। ਜਿਵੇਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀਆਂ ਨੇ ਭਾਈ ਦਇਆ ਸਿੰਘ ਜੀ ਨੂੰ ਆਖਿਆ ਕਿ ਦਇਆ ਸਿੰਘ ਜੀ ਪਿਆਸ ਬਹੁਤ ਲੱਗੀ ਹੈ, ਕਿਤੇ ਪਾਣੀ ਦਾ ਪ੍ਰਬੰਧ ਵੇਖੋ ਹੋ ਸਕਦਾ ਹੈ ਤਾਂ, ਤੇ ਭਾਈ ਮਾਨ ਸਿੰਘ ਜੀ ਨਿਸ਼ਾਨ ਸਿੰਘ, ਭਾਈ ਧਰਮ ਸਿੰਘ ਜੀ ਪਿਆਰੇ ਆਲੇ ਦੁਆਲੇ ਪਾਣੀ ਦੀ ਖੋਜ ਦੇ ਵਿੱਚ ਨਜ਼ਰ ਦੜਾਉਂਦੇ ਆ, ਆਸੇ ਪਾਸੇ ਵੇਖਦੇ ਆ, ਤੇ ਆਪਾਂ ਜਾਣਦੇ ਹਾਂ ਕਿ ਉੱਥੇ ਨਜ਼ਦੀਕ